इन्ना लिल्लाहि व इन्ना इलैहि राजिऊन। लगार लगाल ओ तो मारी बैठे। चुप कर ते मैं दलील दे बच्चा, इन्ना हरकतां तू मैं तैनूं अपनी मजलिस च नहीं बाण देंदा। मैं शैतान दी मजलिस सूरज च बांधदा ही घट आ। ए तो मैनूं मुस्कानी ने मजबूर कीता कि चौधरी कोई खच मारू है आज सोने आईए। ओ फलक शेरा, आ जेड़ी तू खच मारी है ना, इन्नू चुप करा लै। रमजी लगदा तेरा पिंडा जरूर करदा पिया, चुप करके बह जा, इंदे विच तेरी बेहतरी। साडी तां मियां चुप ही है। चौधरी साहब बको तुसी बेइज्जत हो के चुप होए। ओए खच्चर दे मुंह वाले, तैनूं मैं कितनी बारी आख्या मेरी गल दे विच टांग ना डाए, किते कर किसे दिन मैं तेरी टांग बांध देसा। टांग बांध देचा मैं गोलिया, तू ही सनत नाल बा शैतान दा बच्चा तू आंदा बनवाइया शैतान। शैतान दी पूछड़ तू है, तू वेच इत्थे ना शैतानगी करे ना कोई रोला बने। एक तो चौधरी की मैं समझ नहीं आती, अयो जे बंदे नु बुला लेंदा हाथी परे दे विच। तू बड़ा सहस्तान है, तू ओंदे नाल वड्डी खच है, तुहानू बंदे च पवन दी तमीज ही कोई नहीं। चौधरी साहब तुसी ऐलान करो, इन्हां दीआं ते चवला खत्म होणियां ही नहीं। हाँ गल तेरी सही है, ला भी पेंडा रहो, ऐलान गौर ना सुनो। चौधरी कुकी दा ऐलान है, आज तू 30 साल पहले मेरा प्यो इस पिंड च कुश्ती करांदा हाँ, ते अज उंदी याद ताजी करन वास्ते मैं कुश्ती लड़ा रहा। आ रावि दा पहलवान लियांदा है, ते जेड़ा इंदे नाल जित जाएगा उन्हूं 2 किले जमीन इनाम देसा। आजा मैदान दे विच। तू थोड़ा जाइदे मैदान च आवीं। जिगरा बड़ा जेड़ा तेरा जिगरा है ना, बिल्ली वेख लैना लत्तां ही कंबल लग जांदियां तेरियां। ओ तां बिल्ली दी न्यू उंदरां आउंदियां तां वा। तू ना इंसान बन के घरे चल, उत्थे तेरा मैं जज्बा बनाना। मेरे सारे जज्बे ते तू लानत पाई खड़ोता। चल तू करे कुकी साहब, मैं तो आधा मुंडा गल दिता घरे, अगर किसी की हड्डी पसली बनानी है तो इन कुश्ती करा ले। तो मैं तो मियाँ की रस्म पूरी करनी है ना। ओ मियाँ जिस बंदे इस नाल लड़ना है कुश्ती जितनी है ओ अपने पिंडे ते तेल ला के कल 4 बजे मैदान च आ जावे। ओ कल 4 बजे कहाँ देखिए, मैं हुणे ही शेर हां साथ दे पहलवान नु। बुतना साहब तू कुश्ती लड़न लिया मीना बार एक बार घरे चल। ओए होए ओ इत्थे तू मेरी मर्दानगी आज वेख। तेरी मर्दानगी मैं वेखी होई घरे चल। लेके दोस्तों मैं कुश्ती लड़ांगा। ओ भी आखा कुश्ती लड़ सा। अचारी मैं भी लड़ांगा। साहब मैं भी कुश्ती लड़न नु तैयार हां, ते फिर अपने पिंडे ते तेल मल के आ जाओ 4 बजे। ठीक है जाओ, इलाज खत्म होया। चलो ठीक माई साहब, रा चौधरी दा ऐलान सुन लिया आपा। आजो अपनी तैयारी रख काका। मेरी तैयारी है चौधरी साहब, बड़ा सारे पिंड नु मेरे ते छड़ दे। गुट्टा गुट्टा पी ला। आओ चौधरी दी सियासत आई पिंड दे मुंडियां दी लत्तां बावां तुड़ाऊ है ते आदा नां रोशन करू है।
ਜ਼ਰਾਫੇ ਦਾ ਕੱਦ ਵੀ ਬੜਾ ਵੱਡਾ ਹੁੰਦਾ ਤੇ ਸ਼ੇਰ ਦਾ ਕੱਦ ਛੋਟਾ ਹੁੰਦਾ ਤੇ ਸ਼ੇਰ ਉਹਨੂੰ ਚੀਰ ਫਾੜ ਕੇ ਖਾ ਜਾਂਦਾ। ਉਹ ਸ਼ੇਰ ਏ ਤੇਰੇ ਲਈ ਤਾਂ ਗਿੱਦੜ ਨਹੀਂ ਹੈਗਾ, ਰਾਤ ਵਿੱਚ ਕੁੱਤੇ ਨੂੰ ਵੇਖ ਕੇ ਤੇ ਡੀਮ ਪਹਿਲਾਂ ਚਾ ਲੈਂਦਾ ਹੈਗਾ, ਮੈਨੂੰ ਪੈਰ ਨਾ ਜਾਵੇ ਤਾਂ ਗੂ ਡੀਮ ਠੋਕ ਦੇ। ਉਹ ਮੈਂ ਸ਼ੇਰ ਹੀ ਆਸੂ ਪਰ ਮੇਰੇ ਪਿਓ ਨੇ ਲਿੱਤਰ ਮਾਰ ਮਾਰ ਕੇ ਮੈਨੂੰ ਗਿੱਦੜ ਬਣਾਇਆ ਹੋਇਆ। ਉਹਨੇ ਲਿੱਤਰ ਮਾਰ ਮਾਰ ਕੇ ਤੈਨੂੰ ਬਚਾਇਆ ਹੋਇਆ ਹੈਗਾ, ਜਿਵੇਂ ਦੇ ਤੇਰੀਆਂ ਕਰਤੂਤਾਂ ਨਾ ਤੈਨੂੰ ਤਾਂ ਕੋਈ ਜੀਵਨ ਨਾ ਦੇਵੇ। ਅਰੇ ਜਾਈ ਫੱਦ, ਚੱਲ ਤੂੰ ਅੰਦਰ ਚੱਲ, ਤੂੰ ਇੱਥੇ ਖੜੋ ਹੀ ਨਾ ਮੇਰੇ ਸਾਹਮਣੇ, ਨਹੀਂ ਤਾਂ ਮੇਰੇ ਕੋਲ ਬੂਥਾ ਕੁਟਾ ਕੇ ਬਹਿ ਜਾ। ਅੱਬਾ ਗੱਲ ਸੁਣ ਲਾ, ਮੈਂ ਫੈਸਲਾ ਕਰ ਲਿਆ, ਮੈਂ ਇਹ ਕੁਸ਼ਤੀ ਕਰਨੀ ਹੈ ਔਰ ਕੁਸ਼ਤੀ ਜਿੱਤ ਕੇ ਵੀ ਖਾਣੀ ਹੈ ਤੇ ਮੈਂ 2 ਕਿੱਲੇ ਵੀ ਉਹਦੇ ਕੋਲ ਲੈਣੇ ਨਹੀਂ ਚੌਧਰੀ ਕੋਲ। ਚਾਚਾ ਇਹਨੂੰ ਕੁਟੀਵਾਂ ਦੇ, ਇਹਨੂੰ ਚਾਹ ਚੜਿਆ ਖਲੋਤਾ, ਪੂਰੇ ਪਿੰਡ ਦੇ ਵਿੱਚ ਆਹ ਵੀ ਬਦਨਾਮ ਹੋਵੇ ਤੇ ਨਾਲ ਤਾਂ ਇਹਨੂੰ ਵੀ ਬਦਨਾਮ ਕਰੂ ਹੈਗਾ, ਉਹ ਤਾਂ ਘਸੀਟ ਘਸੀਟ ਕੇ ਇੱਥੇ। ਤੂੰ ਮੇਰੇ ਮਾਮਲੇ ਇਦਾਂ ਖਲ ਨਾ ਦਿੱਤਾ ਕਰ, ਤਾਂ ਚੱਲ ਅੰਦਰ ਦਫਾ ਹੋ ਜਾ, ਸਾਨੂੰ ਇਹ ਤੂੰ ਬਾਂਡੇ ਚਾਹ ਕੇ ਵਗ ਜਾਵਾਂ ਤੇ ਕਿਸੇ ਪਾਸੇ ਤੇ ਤੂੰ ਉਹਦੇ ਨਾਲ ਕੁਸ਼ਤੀਆਂ ਕਰ ਲਾਂ। ਯਾਰ ਮੈਨੂੰ ਇਹ ਸਮਝ ਨਹੀਂ ਆਉਂਦੀ ਭਾਈ, ਮੈਂ ਕੋਈ ਬੇਇੱਜ਼ਤੀ ਵਾਲੀ ਗੱਲ ਕਰਦਾ ਪਿਆ, ਤੁਸੀਂ ਬਾਂਡੇ ਚਾਵਣ ਦੀ ਗੱਲ ਕਰਦੇ ਪਏ, ਮੈਂ ਕਿਸੇ ਦੀ ਧੀ ਭੈਣ ਨੂੰ ਛੇੜਦਾ ਪਿਆ। ਚਾਚਾ ਤੈਨੂੰ ਬਾਂਡੇ ਚਾ ਕੇ ਜਾਵਣ ਦੀ ਕੋਈ ਲੋੜ ਕੋਈ ਨਹੀਂ, ਮੈਂ ਜਿਹੜਾ ਪਹਿਲਵਾਨ ਹੈ ਨਾ ਉਹਦੀ ਇੱਕ ਕਮਜ਼ੋਰੀ ਲੱਭ ਆਂਦੀ ਏ। ਜਿਹੜੀ? ਜਿਹੜਾ ਪਹਿਲਵਾਨ ਹੈ ਨਾ ਉਹਦੀ ਲੱਤ ਨਿਕਲਿਆ ਨੇ 3 ਫੋੜੇ, ਜਾਂ ਫੋੜੇ ਨੂੰ ਪਈ ਸੀ ਨਾ ਤੇ ਪਹਿਲਵਾਨ ਆਪੇ ਡਿੱਗ ਪਈ ਸੀ। ਮੈਂ ਜਦੋਂ ਕਾਬਰੂਆਂ ਏਦਾਂ ਹੋਏ ਕਰਕੇ ਉਹਦੇ ਫੋੜਿਆਂ ਦੇ ਉੱਤੇ ਪਾਵਣੇ ਨੇ, ਉਹਦੀ ਚੀਕ ਨਿਕਲ ਜਾਣੀ ਹੈ, ਤੂੰ ਆਪ ਹੀ ਪੁੱਠਾ ਹੋ ਜਾਣਾ। ਥੁੱਕਾ ਨਾ ਸੱਟੋ। ਚੱਲ ਠੀਕ ਹੈ, ਜਾ ਚਲਾ ਜਾ ਤੇ 4 ਬੰਦੇ ਲੈ ਜਾ ਨਾਲ, ਜਿਹੜੇ ਮੰਜੀ ਤੇ ਚੁੱਕ ਕੇ ਤੈਨੂੰ ਵਾਪਸ ਲੈ ਆਵਾਂ। ਆ ਮੰਜੀਆਂ ਤਾਂ ਉਹਨਾਂ ਦੀਆਂ ਨਿਕਲਦੀਆਂ ਰੱਬਾ, ਜਨਾਜ਼ੇ ਵੀ ਉਹਨਾਂ ਦੇ ਨਿਕਲਣੇ ਨੇ, ਸਦਕਾ ਮੇਰੀ ਮਾਂ ਦੀ ਜੁੱਤੀਆਂ ਦਾ। ਲੱਖ ਦੀ ਲਾਣਾ ਤੇ ਉਹ ਤੇਰੀ ਸਵਾਣੀ ਹੈ, ਮਾਂ ਤੇਰੀ ਇੱਥੇ ਖਾਲੀ ਹੈ। ਓਏ ਅੰਮਾ, ਜਦੋਂ ਮੈਂ ਚੁੱਕਣ ਲੱਗਾ ਤੇਰਾ ਕੰਮ ਮੈਂ ਪੈਰ ਅਗਾਂ ਕਰ ਲੈਣਾ, ਕਿਉਂਕਿ ਮੈਂ ਥੁੜਕਾ ਨਾ। ਮੈਨੂੰ ਕੀ ਪਤਾ ਬੂੜ ਪੈ ਜਾਣ ਮੇਰੇ ਪੈਰ ਫੱਤੂ। ਜਦੋਂ ਮੈਂ ਜੋਸ਼ ਚ ਹਾਂ ਮਾਂ, ਮੇਰੇ ਵਿੱਚ ਸੁਲਤਾਨ ਰਹੀ ਆ ਜਾਂਦਾ ਤੇ ਤੂੰ ਵੀ ਬਹਾਰ ਬਣ ਗਈ ਕੀਤੀ ਕਰ। ਇੱਕ ਬੰਦਾ ਰੋ ਕਿਸੇ ਬਹਾਰ ਦੇ ਪੁੱਤ ਰੱਖ ਜਾ ਦੀ ਹੜੀਆਂ ਪਟੜੀਆਂ ਬਣਾ ਤੇ ਅੱਛੀ ਤਰ੍ਹਾਂ ਇਲਾਜ ਕੋਈ ਨਹੀਂ ਕਰਵਾਵਣਾ। ਤੁਸੀਂ ਇਲਾਜ ਨਾ ਕਰਾਵਿਆ, ਮੈਂ ਉਹਨਾਂ ਦਾ ਹਸ਼ਰ ਹੀ ਹੋਜਿਆ ਕਰਾਂਗਾ, ਉਹਨਾਂ ਦੀ ਹੱਡੀਆਂ ਪਸਲੀਆਂ ਅਲੱਗ ਕਰ ਦਿਆਂਗਾ। ਉਹ ਚਾਚੇ ਮਨਜ਼ੂਰ ਦੇ ਕੋਲ, ਜਸਨ ਕੁਮਾਰ ਕੋਲ, ਉਹਦੇ ਕੋਲ ਹੱਡੀਆਂ ਜੁੜਾ ਸਨ। ਚਲਾ ਅੱਗੇ ਲੱਗ, ਜਿਹੜੇ ਜਿੱਤ ਤੇ ਅੜ ਗਿਆ ਨਾ ਇਸ ਕੋਈ ਨਹੀਂ ਹਟਣਾ। ਆ ਤੇਲ ਲੈ ਕੇ ਜਾਣਾ ਸਿੱਧਾ ਟਰੱਕਾਂ ਵਾਲੇ ਅੱਡੇ 'ਚ, ਉੱਥੇ ਜਾ ਕੇ ਪਿੰਡੇ ਦੀ ਮਾਲਿਸ਼ ਕਰਨਾ ਤੇ ਆਹ ਜਿਹੜਾ ਕੁੱਕੜ ਹੈ ਇਹਨੂੰ ਹੀ ਫੜ ਕੇ ਨਾਲੇ ਲੈ ਜਾਣਾ, ਉੱਥੇ ਹੋਟਲ ਦੇ ਕੜਾਈ ਬਣਾ ਕੇ ਚੰਗੀ ਤਰ੍ਹਾਂ ਥੱਛੇ ਸਾਂ। ਆ ਜਾ ਵੀ ਬੱਬਰ ਸ਼ੇਰ। ਓਏ ਓਏ, ਮੈਨੂੰ ਲੱਗਦਾ ਮੇਰੇ ਨਸੀਬਾਂ 'ਚ ਹੀ ਕੋਈ ਨਾ। ਚਲੋ ਮਰਚਾਂ ਦਾ ਕਿਦਾਂ ਨਹੀਂ ਨਾ, ਤੈਨੂੰ ਕੋਈ ਨਹੀਂ ਪਤਾ? ਨਹੀਂ, ਮੈਂ ਆਪਦੀ ਤਿਆਰੀ ਕਰ ਰਿਹਾ ਕਿਉਂਕਿ ਮੇਰੀ ਪਹਿਲਵਾਨ ਨਾਲ ਕਬੱਡੀ ਆਉਣੀ। ਕਬੱਡੀ? ਮੈਨੂੰ ਰੋਗੜ ਰੁਗੜ ਬਣਨ ਦੀ ਕਾਹੀ ਲੋੜ ਨੀ, ਮੈਂ ਆਪਦੇ ਪਿੰਡੇ ਤੇ ਤੇਲ ਇਤਨੇ ਕਲਾਵਣਾ, ਯਾ ਪਹਿਲਵਾਨ ਹੱਥ ਪਾਵਣਾ, ਉਹਦਾ ਤਿਲਕ ਜਾਵਣਾ, ਮੈਂ ਉਹਨੂੰ ਪੱਕੀ ਜਗ੍ਹਾ ਤੂੰ ਫਾਤ ਕੇ ਡਾ ਦੇਣਾ ਤੇ ਬਸ ਜਿੱਤ ਲੈਣੀ ਹੈ। ਮੇਰੀ ਸਵਾਣੀ ਹੋ ਕੇ ਮੇਰੀ ਹਰਨ ਦੀਆਂ ਗੱਲਾਂ ਸੋਚੀ ਜਾਣੀ ਤੇ ਜਿਹੜਾ ਬੰਦਾ ਸਵਾਣੀਆਂ ਨੂੰ ਗਰੂ ਕੋਟ ਕੇ ਜਾਂਦਾ ਅੱਲਾ ਦੇ ਹੁਕਮ ਨਾਲ ਹਰ ਕੇ ਆਉਂਦਾ ਹੈ। ਜਿਹੜਾ ਨਾ ਚੌਧਰੀ ਕੁੱਕੀ ਇਹ ਕੋਈ ਖੋਤੇ ਦਾ ਬੱਚਾ, ਪਹਿਲੂ ਆ ਛੱਡਿਆ ਨਾ ਤੇ ਮੈਂ ਆਪਦੀ ਖੁਰਾਕ ਦਾ ਬੰਦੋਬਸਤ ਕਰ ਲੈਣਾ। ਡਰ ਦੇ ਪੂਰੇ ਨਹੀਂ ਪੰਦੀ ਤੇ ਤੂੰ ਖੁਰਾਕਾਂ ਖਾਣਾ ਦੇ, ਰਾਤ ਦੌਰੀ ਚ ਮਰਚਾ ਨਹੀਂ ਮੁੱਕਣ ਦੇਣਾ। ਤੂੰ ਇੱਕ ਵਾਰੀ 2 ਕਿੱਲੇ ਮੇਰੇ ਹੋ ਲੈਣ ਦੇ, ਮੁੜ ਵੇਖ ਕੇ ਤੇ ਰਾਤੀ ਗੋਸ਼ਤ ਚੱਲ ਸਨ। ਜਦੋਂ ਗੋਸ਼ਤ ਚੱਲੇ ਮੈਂ ਵੇਖ ਲਈ ਸਾਂ, ਅੱਲਾ ਕਰੇ ਤੇਰੇ ਅਗਲੇ ਦੰਦ ਭੱਜ ਜਾਵਣ। ਮਾਲਸ਼ੀਆ ਬਣ ਕੇ ਤੇਲ ਲਾ, ਮੇਰੀ ਸਵਾਣੀ ਬਣਨ ਦੀ ਕੋਸ਼ਿਸ਼ ਨਾ ਕਰ। ਉਸਤਾਦ ਜੀ, ਬਾਂਹ ਤੇ ਤੇਲ ਲੱਗੇ ਹੋਇਆ ਸੀ ਜ਼ਿਆਦਾ ਤੇ ਮੈਂ ਤਾਂ ਕਰਕੇ ਗਾ ਤਿਲਕ ਗਿਆ। ਨਾ ਤਿਲਕਣ ਦੀ ਕੋਸ਼ਿਸ਼ ਨਾ ਕਰ, ਉਹ ਨਾ ਹੋਵੇ ਮੇਰੇ ਕੋਲ ਦੰਦ ਬਣਾ ਲਵੇ। ਠੀਕ ਹੈ ਉਸਤਾਦ ਜੀ, ਜੋ ਹੁਕਮ ਤੁਹਾਡਾ।
कुत्ती नसल दे आ इना जोर लाई जाना उस्ताद जी जे तुहानू प्यार नाल हाथ लानी है ना तुहाडे कोल बर्दाश्त नहीं होंदा या सख्त हाथ लानी है तुहाडे कोल बर्दाश्त नहीं होंदा पता नहीं तुसी बर्दाश्त किवें करदे ने ओ मैं आखदा पिया कोई दरमियान वाली साइड दा कोई रस्ता अख्तियार कर ज्यादा जोर ना ला मालशियां वाला हिसाब रख इत्थे खैर जान दे हां जी नरा मत नरा मत ओ जा रे पहलवान दी औलाद इत्थों डेरा बन मैं आप मालिश कराऊंगा किसे मैं तेरे प्यो दा मुलाजम लगे आदि सुमाणी कलू करा जाके बड़े दो हाथी मारने ने पर जूटी नाल मार चा तू वही काम कर खा आदि सुमाणी ले आओ मेरी मालिश कर देंदी ए तेरी मालिश कर देंदा कुछ हया कर तू ओनु बैंस देना ते किवें दिया गल्ला कीती जाना तेनु शर्म नहीं आंदा उसे बैन दे मुंह नु होई मैं तेनु बर्दाश्त कीती खलोता नहीं तो हुन मैं दो टंबे मार के तेनु बजा देना चलो हुण इन गल्लां नु छड्ड ए मैनू दस आ जेड़ा तेल लवाइंदा बैठा ए सरयों दा या तारे मेरे दा ए सप दा तेल है लवावणा ए तेरे वजूद दे मुताबिक ना तैनू ठीक है ओनु आख तोन के तेरी मालिश करे तू हुण इथों तिलक चलो ठीक है मैं चलना तिलक तिलक चलना तू आदी मालिश जारी रख हां जी ओ तेरा बेड़ा चवे ओ तेरा पन्ना चवे हाथ वाला रख तेनू मैं आखी जाना वे गट्टू पहलवान नु तेल ऐसा लाना है कि जेड़ा इनू हाथ पावे ना ओही तिलक जावे ठीक हो गया और सारी बोतल ला जा जी मैं पहलवान है इस पिंड दा जवान जेड़ा जेड़ा तेरे नाल कुश्ती लड़े ओंदी लत बा सलामत ना वापस आवे तुसी चौधरी साहब बेफिकर हो जाओ ओए मिट्टी मारा ते तत्ती ला दे ओ बंदे की शय ने हां शरादा ਸਾਰਿਆਂ ਦੀਆਂ ਲੱਤਾਂ ਬਾਹੀ ਬੰਨ ਚੱਦੀ ਤੇ ਉਹਨਾਂ ਦੀ ਲੈਣ ਲੱਗੀ ਹੋਈ ਹੋਵੇ ਹੱਡੀ ਜੋੜ ਕੋਲ ਉੱਤੇ ਆਪਦੀਆਂ ਲੱਤਾਂ ਬਾਹੀਆਂ ਠੀਕ ਕਰਾਈਂਦੇ ਲੱਤੇ ਇਵੇਂ ਹੀ ਅਸੀਂ ਚੌਧਰੀ ਸਾਹਿਬ ਚੰਗੀ ਤਰ੍ਹਾਂ ਮਾਲਿਸ਼ ਕਰ ਚੰਗੀ ਤਰ੍ਹਾਂ ਵੇ ਕੱਟੂ ਜਲਦੀ ਜਲਦੀ ਕਰ ਟਾਈਮ ਥੋੜਾ ਰਹਿ ਗਿਆ ਚੌਧਰੀ ਸਾਹਿਬ ਆਖਦੇ ਕਿਉਂ ਨਹੀਂ ਪਏ ਉਹ ਦਲੀਲ ਦੇ ਬੱਚਾ ਜਲਦੀ ਕਰ ਲੈ ਉੱਥੇ ਅਖਾੜਾ ਲੱਗਾ ਪਿਆ ਮਹਿਮਾਨ ਆਏ ਬੈਠੇ ਨੇ ਆਪਾਂ ਇੱਥੇ ਬੈਠੇ ਹੋਏ ਆ ਚੌਧਰੀ ਸਾਹਿਬ 2.5 ਘੰਟੇ ਤੇ ਹੋ ਗਿਆ ਲੱਗਾ ਹੋਇਆ ਮਾਲਿਸ਼ ਕਰਨ ਸੂਰ ਜਿੱਡਾ ਦਿੰਦਾ ਪਿੰਡ ਹੈਗਾ ਕਿਉਂ ਮੈਂ ਤੂੰ ਕੁੱਤੇ ਦੀ ਮੌਤ ਮਰਨੇ ਉਹ ਉਸਤਾਦਾ ਦਾ ਬਦਤਮੀਜ਼ੀ ਕਰਦਾ ਅਰ ਸਾਹ ਜੀ ਮੂੰਹ ਅੱਗੇ ਕਰਕੇ ਬਵੋ 6 ਬੋਤਲਾਂ ਤੇਲ ਲਾਤਾ ਤੁਹਾਨੂੰ ਮੈਂ ਵੇ 6 ਬੋਤਲਾਂ ਤੂੰ ਕਰੋ ਲਿਆਂਦੀਆਂ ਨੇ ਸਾਡੇ ਹੀ ਘਰ ਦੀਆਂ ਜਾਂਦੀਆਂ ਪਈਆਂ ਨੇ ਚੌਧਰੀ ਸਾਹਿਬ ਜਿੱਡੀ ਕੋ ਦੀ ਜਾਨ ਹੀ ਗਈ ਉਹ ਲੱਗਾ ਤਾਂ ਪਿਆ ਉਹਦੇ ਨਾਲ ਚਲੋ ਫਿਰ ਵੀ ਜਲਦੀ ਕਰ ਆਪਾਂ ਪਹੁੰਚਣਾ ਹੈ ਨਿੱਕੇ ਨਿੱਕੇ ਧੋਂਦੇ ਹੱਥ ਨਸ਼ੋਦੇ ਦੇ ਮੈਂ ਤੇ ਕਹਿੰਦੀ ਆ ਕਮੀਜ਼ ਪਾਓ ਤੇ ਲੈ ਚੱਲੋ ਉਹ ਜਲਦੀ ਕਰੋ 2 ਮਿੰਟ ਲਾਓ ਚਲੀਏ ਪਹਿਲਵਾਨ ਸਾਹਿਬ ਕਮੀਜ਼ ਪਾਓ ਜਲਦੀ ਕਰੋ ਚਲਿਏ ਪਖਾਸ ਆ ਗਏ ਹਾਂ ਹੋਸ਼ ਕਰੋ ਪਹਿਲਵਾਨ ਜੀ ਇੱਥੇ ਬੇਹੋਸ਼ ਹੋਏ ਪੈ ਜੇ ਚਲੋ ਚਲੋ ਵੇ ਕਮੀਜ਼ ਫੜਾ ਦੇ ਵੇ ਉਹਨੂੰ ਕਮੀਜ਼ਾ ਫੜ ਲੈ ਨਿਕਿਆ ਨਾਲ ਚੱਲ ਸਾਡੇ ਕਮੀਜ਼ ਪਾਣੀ ਕੀ ਹੈ ਉੱਥੇ ਜਾ ਕੇ ਮੋੜਨਾ ਨਹੀਂ ਪਉਸੀ ਚਲੋ ਐਵੇਂ ਚਲੋ ਫੜ ਲੈ ਚਲੋ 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 ਮਿੰਟ ਮਾਰ चौधरी साहब तू दुआ कर बेगम जी आज मां बाण के मेरी कान ते थापड़ा मार ए मैदान में वलेट लवा लाना ते तेरे गल कीते ते मैं तेरी सवाणिया मां नहीं आ ओ जाट ते जाट तू बुत्ती काट दे थापड़ा ठोक अई पर आगा दफाओ शाबाश कच जई नो वेता की हाल देली ठीक ठाक ठीक है अलग थोड़ी पिंडे नु मिट्टी करता ला भी पिंड वाले हौसला अफजाई वास्ते नवे पहलवान वास्ते ताड़ियां मारो ला भी मैं 3 तक गिनागा ते तुसी अपना काम शुरू कर देना है 1 2
ਨਹੀਂ। ਇਹ ਕੀ ਇਨਸਾਨੀਅਤ ਹੈ ਯਾਰ, ਗੇਮ ਖੇਡ ਤੇ ਗੇਮ ਹੀ ਖੇਡਦਾ ਪਿਆ। ਸ਼ਾਬਾਸ਼, ਮੂੰਹ ਤੇ ਨਹੀਂ ਮਾਰਨੀ ਚਾਟ, ਮੈਂ ਤੇਰੇ ਸੀਨੇ ਤੇ ਮਾਰੀ ਤੇ ਸੀਨੇ ਤੇ ਮਾਰ, ਅਗਾ ਸੀਨਾ ਕਰੇਗਾ ਤੇ ਮਾਰਨੀ। ਫੜਲਾ ਫੜਲਾ ਰਵੀ ਵਾਲਿਆ, ਵੇ ਮੇਰੇ ਬਦਾਮਾਂ ਦੇ ਘੋਟੇ ਆਰਾਮ ਨਾ ਕਰੀ, ਕੰਡ ਨਾ ਲੱਗਣ ਦਮੀ। ਚੁਦਰਾਣੀ ਮੈਂ ਵੀ ਦੇ ਰਾਤੀ ਮਰਚਾ ਠੋਕੀਆਂ, ਚੁੱਪ ਕਰਕੇ ਬਾਹ। ਸਿੱਖਾ ਤਾਂ ਹੀ ਜ਼ਰੂਰ ਭਾਈ, ਐਵੇਂ ਨਹੀਂ ਡਾਂਦਾ। ਬਿੱਲੋ ਮੈਂ ਹਰਨਾ ਕੋਈ ਨਾ, ਇਹ ਤੇਰੀਆਂ ਬਾਤ ਦੁਆਵਾਂ ਦਾ ਕਮਾਲ ਹੈ। ਇੱਕ ਵਾਰੀ ਤੂੰ ਘਰ ਪਹੁੰਚ ਸਹੀ, ਵੇਖੀ ਤੇਰਾ ਮੈਂ ਬੁਥਾੜ ਕੁਟੇਂਦਾ ਖਾਚ ਰਾਨਾ। ਬਰੇ ਪਿੰਡ ਚ ਹੋਰ ਕੋਈ ਹੈ ਮਾਈ ਦਾ ਲਾਲ ਜਿਹੜਾ ਸਾਡੇ ਪਹਿਲਵਾਨ ਨਾਲ ਮੁਕਾਬਲਾ ਕਰੇ? ਓ ਛੋਟੀ ਪੁੱਤਰ, ਨਾ ਕੋਈ ਸਾਡੇ ਪਹਿਲਵਾਨ ਦਾ ਜੋੜ ਹੈ ਤੇ ਨਾ ਹੀ ਕੋਈ ਤੋੜ ਹੈ। ਆ ਮੇਰੇ ਚੰਗਾ ਪੁੱਤਰ ਲਗਾਮ ਦਾ ਵੇਖੋ ਇਹ ਕੀ ਕਰਦਾ ਇੱਥੇ। ਇੱਥੇ ਲਤਬਾ ਬਣਾ ਤੇ ਜਾਸੀ, ਉਹਨਾਂ ਨੇ ਕੀ ਕਰਨਾ? ਆ ਮਾਈ ਆ ਗਏ, ਤੇਰਾ ਜਵਾਨ ਲਾ ਕੇ ਮਿੱਟੀ ਦਾ ਤੇਲ, ਨਾਲੇ ਅਤਰ ਫੁਲੇ ਨੇ। ਲੱਖ ਲਾਣਾ ਦੀ ਜ਼ਿੰਮੇਵਾਰੀ ਦਾ ਪੁੱਤਰ ਹੁਣ ਡੂਹ ਤਰੜਾਈ ਆਈਆ। ਲੈ ਮਾਂ, ਤੂੰ ਹੁਣ ਮੈਨੂੰ ਥਾਪੜੀ ਮਾਰ ਦੇ, ਵੇਖ ਤੇਰਾ ਪੁੱਤਰ ਕਿਵੇਂ ਮੈਦਾਨ ਜਿੱਤਦਾ ਹੈ। ਉਹ ਤੈਨੂੰ ਆਖਿਆ ਹੱਥ ਦੀ ਥਾਪੜੀ ਮਾਰ, ਤੂੰ ਲਿੱਤਰ ਹੀ ਮਾਰਿਆ। ਚਾ ਮੈਂ ਥਾਪੜੀ ਮਾਰੀਏ? ਚੰਗੀ ਥਾਪੜੀ ਮਾਰੀਏ, ਇਸ ਥਾਪੜੀ ਨਾਲ ਤਾਂ ਮੈਂ ਜਾਂਦੇ ਹਰ ਜਾਸਾ। ਚੰਗਾ ਕੰਮ ਹੈ ਤੇ ਘਰ ਵਗ ਜਾ, ਦੋ ਜਣਿਆਂ ਦੀ ਮੂਲੀ ਮੋਛ ਹੋਈ ਪੈਣੀ ਲੱਤਾ ਬਾਵਾ। ਕੋਈ ਗੱਲ ਨਹੀਂ ਮਾਂ, ਡਈ ਡਈ ਨਹੀਂ ਤਾਂ ਹੱਸ ਆਈ ਸਹੀ। ਜਾ ਮੋੜਾ ਗਾ ਦਫਾ, ਹੱਸ ਤੈਨੂੰ ਮੰਗਾ ਪਵਣਾ ਹੀ ਨਹੀਂ ਮੰਗਾ ਪਵਣਾ। ਰਮਜ਼ੀਆ, ਇਹ ਪਹਿਲਵਾਨ ਹੈ ਨਾ ਜਿਹੜਾ ਅੰਗਲੀ ਛੇਕ ਲੈਂਦੇ, ਆਪ ਦਾ ਥੋੜਾ ਜਿਹਾ ਚੁਕੰਨਾ ਰਵੇ। ਠੀਕ ਹੋ ਗਿਆ, ਟੈਨਸ਼ਨ ਨਾ ਲੈ। ਸ਼ਾਬਾਸ਼। ਲਓ ਬਈ ਪਿੰਡ ਵਾਲਿਓ, ਆ ਇੱਕ ਚਗੜ ਹੈਗਾ ਸਾਡੇ ਪਿੰਡ ਦਾ, ਇਹਦੇ ਨਾਂ ਦੀ ਵੀ ਤਾੜੀਆਂ ਲਾ ਦਿਓ। ਅੰਗਲੀ ਨਾ ਦੇਵੀ ਥਾਂ ਮਰੋੜ ਲੈਣੀ ਨੀ ਸਰ। ਅੰਮਾ, ਇਹ ਤਾਂ ਨਾ ਗੰਗੂ ਜੇ ਪਕੜਦਾ ਈ। ਰਮਜ਼ੀ, ਮੇਰੀ ਮਾਲਿਸ਼ ਦੀ ਕੋਈ ਕਦਰ ਰੱਖੀ। ਚੌਧਰੀ ਸਾਹਿਬ ਮੈਨੂੰ ਚੱਕ ਵੱਢਦਾ, ਇਹ ਹਲਕਾ ਹੋ ਗਏ ਹੈ। ਪਰ ਅੰਮ੍ਰਿਤ ਚੱਕ ਨਾ ਵੱਢੀ। ਨਹੀਂ ਚੱਕ ਮਰਿੰਦਾ ਚੌਧਰੀ ਸਾਹਿਬ। ਮੇਰਾ ਸਾਈ ਮੈਦਾਨ ਜਿੱਤ
ਵਾਲੀ ਜਿਹੜੀ ਤੋਏ ਮੇਰੇ ਨਾਲ ਕੀਤੀ ਹੈ ਮੈਨੂੰ ਯਾਦ ਹੈ। ਸਮਝ ਨਹੀਂ ਆਉਂਦੀ ਪਈ ਪਲਵਾਨ ਡਿੱਗ ਵੀ ਕਿਵੇਂ ਪਿਆ, ਚੰਗਾ ਬਲਾ ਖਲੋਤਾ ਸੀ ਧੜਾ ਡਿੱਗਾ। ਮੈਨੂੰ ਲੱਗਦਾ ਇਹਨੂੰ ਕੋਈ ਬੀਪੀ ਦਾ ਮਸਲਾ ਬਣ ਗਿਆ। ਬੀਪੀ ਦਾ ਮਸਲਾ ਨਹੀਂ, ਸਾਈਆਂ ਹੱਥ ਪੱਕਾ ਰੱਖਿਆ ਤਾਂ ਬੰਦਾ ਪਿਆ। ਮੈਂ ਨਾੜੀ ਹੋ ਜੀ ਨੱਪੀ ਹੈ ਬੰਦਾ ਲਗਾ ਆਇਆ। ਜਵਾਨਾ ਤੂੰ ਜਿੱਤ ਗਿਆ, ਅਸੀਂ ਆਪਣੇ ਵਾਅਦੇ ਦੇ ਮੁਤਾਬਕ ਦੱਸ ਜ਼ਮੀਨ 2 ਕਿੱਲੇ ਲੈਣੀ ਜਾਂ ਸੋਨੇ ਦਾ ਕੱਪ ਲੈਣਾ ਹੈ। ਭੂਤਣੇ ਕੋਲ ਮਸ਼ਵਰਾ ਲੈਣਾ, ਭੂਤਣੇ ਇੱਕ ਵਾਰੀ ਹੋਰ ਆਵੇਂ। ਹਾਂ ਭੂਤਣੇ, ਮੈਨੂੰ ਦੱਸ ਕੱਪ ਲਵਾਂ ਕਿ ਜ਼ਮੀਨ ਲਵਾਂ? ਉਹ ਤੂੰ ਕੱਪ ਲੈ ਲਾ, ਇਹਦਾ ਕਿੰਨਾ ਕੁ ਵਜ਼ਨ ਹੋਸੀ? ਕਮ ਸੇ ਕਮ 5-6 ਕਿੱਲੋ ਵਜ਼ਨ ਹੈ। ਬੋਲ ਮੈਨੂੰ ਕੀ ਲੋੜ 2 ਕਿੱਲੇ ਲਵਣ ਦੀ? ਮੈਂ ਤਾਂ ਜਾ ਕੇ ਮੁਰੱਬਾ 2 ਮੁਰੱਬੇ ਜ਼ਮੀਨ ਲਈ ਸਾਈਂ ਨੂੰ ਵੇਚ ਕੇ। ਹਾਂ ਤੂੰ ਕੱਪ ਚੌਧਰੀ ਨਾ, ਮੈਨੂੰ ਕੱਪ ਚਾਹੀਦਾ। ਚੌਧਰੀ ਸਾਹਿਬ ਮੈਨੂੰ ਇਹ ਕੱਪ ਚਾਹੀਦਾ। ਤੇ ਲੈ ਫਿਰ ਜਵਾਨਾ ਆ ਕੱਪ ਫੜ ਤੇ ਸੁੱਤੀ ਤਰੋ। ਲੈ ਬਈ ਤਾੜੀਆਂ। ਲੈ ਅੱਬਾ ਸੋਨੇ ਦਾ ਕੱਪ ਜਿੱਤਿਆ, 2 ਕਿੱਲੇ ਜ਼ਮੀਨ ਦਿੰਦੀ ਹੈ ਮੈਂ ਨਹੀਂ ਲਈ ਤੇ ਮੈਂ ਸੋਨੇ ਦਾ ਕੱਪ ਲੈ ਲਿਆ। ਮੈਂ ਖਜਾ ਮੇਰਾ ਪਿਓ ਹੁਣ ਮੁਰੱਬਿਆਂ ਮੂੰਹ ਜ਼ਮੀਨ ਲੈ ਲਵੇ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਤੂੰ ਜਿੱਤਿਆ ਕਿਵੇਂ? ਅੱਬਾ ਬੇਈਮਾਨੀ ਕੀਤੀ ਹੈ, ਮੇਰੇ ਕੋਲ ਇੱਥੇ ਟੀਕਾ ਹਾ ਤੇ ਟੀਕਾ ਉਹਨੇ ਲੱਤ ਚ ਖਬੋਇਆ ਬੇਲੀ ਬੋਏ ਤੇ ਲਗਾ ਆਇਆ ਤੇ ਉਹਨਾਂ ਵੀ ਸੋਚ ਲਾ ਲਿਆ ਮੇਰਾ ਪੁੱਤਰ, ਆ ਪਲਾਸਟਿਕ ਦਾ ਕੱਪ ਦਿੱਤਾ ਇਹਨੇ। ऐसी मजीद फनी वीडियोस देखने के लिए हमारे चैनल रचनावी टीवी को सब्सक्राइब करें।